हेलो स्टूडेंट्स, पंजाब स्कूल एजुकेशन बोर्ड के अधीन साड़ी प्लस टू वोकेशनल के अधीन एक ट्रेड चलता है टैक्सेशन प्रैक्टिसेस। उसके अंदर असी एक सब्जेक्ट पढ़ते हाँ एलीमेंट्स ऑफ बुक कीपिंग। अज असी 12वीं जमात का पहला चैप्टर अल्पट ट्रायल बैलेंस उसके बारे जानकारी लवेंगे। दोहरी लेखा प्रणाली अनुसार हर एक लेन देन का किताबा विच रिकॉर्ड रखा जाता है। एक खाता डेबिट किया जाता है और दूजा खाता क्रेडिट किया जाता है। दोहरी लेखा प्रणाली बारे असी प्लस वन की क्लास के भी पढ़िया सी। उहदे विच असी यह पढ़िया सी कि डेबिट रकमा का जिहड़ा जोड़ है वह क्रेडिट रकमा के जोड़ के बराबर होना चाहिदा है। खात्यां विच पोस्टिंग करन तो बाद बाकी पता करके इन्हां दी एक सूची तैयार कीती जांदी है। ऐसे सूची नूं असी तलपट कहिंदे हां। तलपट एक विवरण हुंदा है जिस विच असी व्यापार नाल संबंधित जो भी ट्रांसैक्शंस करदे हां उन्हां दे खाते बनांदे हां, उन्हां खात्यां दा बकाया लिखिया हुंदा है। इह एक निश्चित मिती नूं बनाया जांदा है। मेनली जिहड़ी इहदे विच असीं समा अवधि लैंदे हाँ वह एक साल की, जो कि साडा फाइनैंशियल ईयर हुंदा वा 1 अप्रैल तो लैके 31 मार्च, उस टाइम के लिए असीं बनाते हाँ। यह खाता बही दे सारे खात्यां अते रोकड़ बही तो लईयां गईयां डैबिट अते क्रैडिट बकाया की एक सूची हुंदी है। हुण इस दीआं असीं कुछ इंपोर्टेंट डेफिनेशनस डिस्कस करांगे। कार्टर अनुसार तलपट सूची खाता बही विचों लईयां गईयां डेबिट अते क्रेडिट बकाया दी सूची हुंदी है। इस विच रोकड़ बही विचों लईयां गईयां रोकड़ अते बैंक बाकियां भी शामिल हुंदियां हन। रोलैंड अनुसार बाकियां दा अंतिम विवरण चाहे वह इकट्ठा होवे जां मिश्रित तलपट कहाउंदा है। स्पाइसर अते पैगलर अनुसार एक निश्चित मिति नूं खाता बही दे सारे खात्यां दे बाकी अते रोकड़ बही दे बाकी दी सूची नूं तलपट कहा जांदा है। जे आर बैटली बाई अनुसार किताबा दी हिसाबी शुद्धता नूं परखण लई खाता बही विचों कढे गए डेबिट अते क्रेडिट बाकी दा वर्णन तलपट कहलांदा है। नेक्स्ट असी हुण पढ़ांगे तलपट दीआं विशेषतावां, फीचर्स ऑफ ट्रायल बैलेंस। सब तो पहले कि यह एक सूची है, यह खाता हुंदा है, स्टेटमेंट नहीं है। यह दोहरी लेखा प्रणाली का पार्ट नहीं हुंदा। यह सानू वित्तीय विवरण तैयार करन लई एक आधार पेश करता है। इस दे बेस ते असी अपना लाभ हानि खाता अते बैलेंस शीट कैश फ्लो आदि बना सकते हाँ। एक खास मिति नूं तैयार किया जाता है अते एक खास समा अवधि लई तैयार किया जाता है। इस नूं खात्या दी हिसाबी शुद्धता नूं परखण लई तैयार किया जाता है। जेकर तलपट बराबर आ जाए तां सानूं इस दी हिसाबी शुद्धता दा सबूत मिल जाता है। यह खाता वही दे सारे खात्यां अते रोकड़ वही दे सारी बाकियां दी केवल एक सूची होंदी है। तलपट दे डेबिट अते क्रेडिट खान्यां दी रकमां दा जोड़ बराबर होना चाहिदा है। नेक्स्ट इज तलपट तैयार करन दी समा अवधि। साल दे अंत विच जदों असी वित्तीय विवरण तैयार करना हुंदा है उस तो पहले असी इस दी हिसाबी शुद्धता पता करन लई तलपट तैयार करदे हाँ। तलपट तैयार करन दे उद्देश, लाभ अते लोड़। वित्तीय विवरण तैयार करना, तलपट वित्तीय विवरण तैयार करन दा एक आधार बनता है। इस दी सहायता नाल ही असी अपना लाभ हानि खाता बैलेंस शीट तैयार करदे हाँ। खाता वही दी जोड़ घटाओ संबंधी शुद्धता दी जांच करना। तलपट खाता वही दी जोड़ घटाओ संबंधी शुद्धता दी जांच करन विच साड़ी मदद करता है। जेकर तलपट दे डेबिट अते क्रेडिट खान्यां दा जोड़ बराबर आ जांदा है
ਤੇ ਇਹ ਸਮਝ ਲਿਆ ਜਾਂਦਾ ਹੈ ਕਿ ਜਿਹੜੀ ਖਾਤਿਆਂ ਦੀ ਪੋਸਟਿੰਗ ਹੈ ਉਹ ਠੀਕ ਹੋਈ ਹੈ। ਲੈਣ ਦੇਣਾ ਦੇ ਸਹੀ ਅਤੇ ਪੂਰੇ ਲੇਖੇ ਦੀ ਜਾਂਚ। ਤਲਪਟ ਦੇ ਮਿਲਾਨ ਨਾਲ ਇਹ ਵੀ ਸਿੱਧ ਹੋ ਜਾਂਦਾ ਹੈ ਕਿ ਜਿਹੜੀ ਅਸੀਂ ਵਪਾਰਕ ਕਿਤਾਬਾਂ ਦੇ ਵਿੱਚ ਜੋ ਵੀ ਲਿਖਿਆ ਹੈ ਉਹ ਸਹੀ ਹੈ ਅਤੇ ਦੋਹਰੀ ਲੇਖਾ ਪ੍ਰਣਾਲੀ ਦੇ ਪ੍ਰਿੰਸੀਪਲਸ ਜਿਹੜੇ ਹੈ ਉਹ ਸਹੀ ਤਰੀਕੇ ਨਾਲ ਫੋਲੋ ਕੀਤੇ ਗਏ ਹਨ। ਪ੍ਰਬੰਧਕਾਂ ਦੀ ਸਹਾਇਤਾ। ਤਲਪਟ ਖਾਤਿਆਂ ਦੀ ਸਹੀ ਅਤੇ ਸ਼ੁੱਧ ਹੋਣ ਸੰਬੰਧੀ ਜਾਣਕਾਰੀ ਦੇਣ ਦੇ ਨਾਲ ਸਾਰੇ ਖਾਤਿਆਂ ਦੀ ਸਾਨੂੰ ਇੱਕ ਰਫ ਪਿਕਚਰ ਵੀ ਦੇ ਦਿੰਦਾ ਹੈ ਜੋ ਕਿ ਮੈਨੇਜਮੈਂਟ ਨੂੰ ਡਿਸੀਜਨ ਮੇਕਿੰਗ ਦੇ ਵਿੱਚ ਕਾਫੀ ਜ਼ਿਆਦਾ ਹੈਲਪਫੁਲ ਹੁੰਦੀ ਹੈ। ਜਾਣਕਾਰੀ ਨੂੰ ਸੰਖੇਪ ਅਤੇ ਇੱਕ ਥਾਂ ਤੇ ਪ੍ਰਦਾਨ ਕਰਨਾ। ਤਲਪਟ ਵਿੱਚ ਸਾਰੇ ਹੀ ਖਾਤਿਆਂ ਦੇ ਬਕਾਏ ਲਿਖੇ ਹੁੰਦੇ ਹਨ, ਇਸ ਤਰ੍ਹਾਂ ਸਾਰੇ ਹੀ ਖਾਤਿਆਂ ਦੀ ਜਾਣਕਾਰੀ ਸਾਨੂੰ ਇੱਕੋ ਹੀ ਜਗ੍ਹਾ ਤੇ ਇੱਕੋ ਹੀ ਥਾਂ ਤੇ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਭਾਵੇਂ ਤਲਪਟ ਦੀਆਂ ਬਹੁਤ ਸਾਰੇ ਲਾਭ ਹਨ, ਫਿਰ ਵੀ ਇਸ ਦੀਆਂ ਕੁਝ ਸੀਮਾਵਾਂ ਰਹਿ ਜਾਂਦੀਆਂ ਹਨ। ਆਓ ਹੁਣ ਇਹਨਾਂ ਸੀਮਾਵਾਂ ਬਾਰੇ ਅਸੀਂ ਡਿਸਕਸ ਕਰਦੇ ਹਾਂ। ਲੇਖਾ ਵਿਧੀ ਪੂਰਾ ਹੋਣ ਦਾ ਸਬੂਤ ਨਹੀਂ। ਤਲਪਟ ਇਸ ਗੱਲ ਦਾ ਸਬੂਤ ਨਹੀਂ ਹੁੰਦਾ ਕਿ ਕਿਤਾਬਾਂ ਵਿੱਚ ਸਾਰੇ ਹੀ ਲੇਖੇ ਜੋ ਅਸੀਂ ਕੀਤੇ ਹੈ ਉਹ ਪੂਰੀ ਤਰ੍ਹਾਂ ਠੀਕ ਹਨ। ਜਿਹੜਾ ਭੁੱਲ ਦਾ ਲੇਖਾ ਹੁੰਦਾ ਹੈ, ਜੇਕਰ ਅਸੀਂ ਕਿਸੇ ਪੋਸਟ ਨੂੰ ਪਾਉਣਾ ਭੁੱਲ ਜਾਂਦੇ ਹਾਂ, ਕਿਸੇ ਦੀ ਖਤੋਨੀ ਕਰਨਾ ਭੁੱਲ ਜਾਂਦੇ ਹਾਂ, ਤੇ ਉਹ ਅਸੀਂ ਇਸ ਤੋਂ ਪਤਾ ਨਹੀਂ ਕਰ ਸਕਦੇ। ਲੇਖਾ ਵਿਧੀ ਸਹੀ ਹੋਣ ਦਾ ਸਬੂਤ ਨਹੀਂ। ਤਲਪਟ ਇਸ ਗੱਲ ਦਾ ਵੀ ਸਬੂਤ ਨਹੀਂ ਹੈ ਕਿ ਸਾਰੇ ਹੀ ਖਾਤੇ ਸਹੀ ਹਨ, ਕਿਉਂਕਿ ਤਲਪਟ ਤਿਆਰ ਕਰਨ ਤੋਂ ਬਾਅਦ ਵੀ ਕਈ ਤਰ੍ਹਾਂ ਦੀਆਂ ਅਸ਼ੁੱਧੀਆਂ ਰਹਿ ਜਾਂਦੀਆਂ ਹਨ ਜਿਨ੍ਹਾਂ ਦਾ ਪਤਾ ਸਾਨੂੰ ਤਲਪਟ ਤੋਂ ਨਹੀਂ ਲੱਗ ਸਕਦਾ। ਸਾਰੀਆਂ ਅਸ਼ੁੱਧੀਆਂ ਦਾ ਖੁਲਾਸਾ ਨਹੀਂ। ਤਲਪਟ ਤਿਆਰ ਕਰਨ ਦੇ ਬਾਵਜੂਦ ਵੀ ਸਿਧਾਂਤ ਦੀਆਂ ਅਸ਼ੁੱਧੀਆਂ, ਭੁੱਲ ਦੀਆਂ ਅਸ਼ੁੱਧੀਆਂ ਅਤੇ ਕਈ ਹੋਰ ਅਸ਼ੁੱਧੀਆਂ ਰਹਿ ਜਾਂਦੀਆਂ ਹਨ, ਕਿਉਂਕਿ ਤਲਪਟ ਇਹਨਾਂ ਦਾ ਖੁਲਾਸਾ ਨਹੀਂ ਕਰਦਾ। ਨੈਕਸਟ ਇਜ਼ ਤਲਪਟ ਤਿਆਰ ਕਰਨ ਦੀਆਂ ਵਿਧੀਆਂ। ਸਭ ਤੋਂ ਪਹਿਲੇ ਜਿਹੜੀ ਇੰਪੋਰਟੈਂਟ ਵਿਧੀ ਹੈ ਉਹ ਹੈ ਸਾਡੀ ਜੋੜ ਵਿਧੀ, ਜਿਸ ਨੂੰ ਅਸੀਂ ਕਹਿੰਦੇ ਹਾਂ ਟੋਟਲ ਮੈਥਡ। ਇਹ ਤਲਪਟ ਤਿਆਰ ਕਰਨ ਦੀ ਸੌਖੀ ਵਿਧੀ ਹੈ। ਇਸ ਵਿਧੀ ਨਾਲ ਤਲਪਟ ਤਿਆਰ ਕਰਨ ਲਈ ਸਾਰੇ ਹੀ ਵਹੀ ਖਾਤਿਆਂ ਦੇ ਖਾਨਿਆਂ ਦਾ ਡੈਬਿਟ ਅਤੇ ਕ੍ਰੈਡਿਟ ਖਾਨਿਆਂ ਦਾ ਜੋੜ ਕੀਤਾ ਜਾਂਦਾ ਹੈ। ਡੈਬਿਟ ਵਾਲੇ ਖਾਤੇ ਦੇ ਜੋੜ ਨੂੰ ਤਲਪਟ ਦੇ ਡੈਬਿਟ ਖਾਨੇ ਵਿੱਚ ਅਤੇ ਕ੍ਰੈਡਿਟ ਪੱਖ ਦੇ ਜੋੜ ਨੂੰ ਕ੍ਰੈਡਿਟ ਖਾਨੇ ਵਿੱਚ ਲਿਖਿਆ ਜਾਂਦਾ ਹੈ। ਦੋਨਾਂ ਖਾਤਿਆਂ ਦਾ ਜੋੜ ਲਗਾ ਕੇ ਫਿਰ ਇਸ ਦੀ ਜਾਂਚ ਕੀਤੀ ਜਾਂਦੀ ਹੈ ਕਿ ਦੋਨਾਂ ਦਾ ਜੋੜ ਬਰਾਬਰ ਹੈ ਜਾਂ ਨਹੀਂ। ਸੈਕਿੰਡ ਹੈ ਸਾਡੇ ਕੋਲ ਬਾਕੀ ਵਿਧੀ, ਜਿਸ ਨੂੰ ਅਸੀਂ ਕਹਿੰਦੇ ਹਾਂ ਬੈਲੈਂਸ ਮੈਥਡ। ਤਲਪਟ ਤਿਆਰ ਕਰਨ ਲਈ ਇਹ ਸਭ ਤੋਂ ਮਹੱਤਵਪੂਰਨ ਅਤੇ ਉਪਯੋਗੀ ਵਿਧੀ ਹੈ। ਤਲਪਟ ਆਮ ਤੌਰ ਤੇ ਇਸ ਵਿਧੀ ਅਨੁਸਾਰ ਹੀ ਤਿਆਰ ਕੀਤਾ ਜਾਂਦਾ ਹੈ। ਇਸ ਵਿਧੀ ਅਨੁਸਾਰ ਖਾਤਾ ਵਹੀ ਦੇ ਸਾਰੇ ਖਾਤਿਆਂ ਦਾ ਬਕਾਇਆ ਪਤਾ ਕੀਤਾ ਜਾਂਦਾ ਹੈ। ਜਿਨ੍ਹਾਂ ਖਾਤਿਆਂ ਦਾ ਬਕਾਇਆ ਡੈਬਿਟ ਹੁੰਦਾ ਹੈ ਉਹਨਾਂ ਨੂੰ ਡੈਬਿਟ ਖਾਨੇ ਵਿੱਚ ਲਿਖਿਆ ਜਾਂਦਾ ਹੈ ਅਤੇ ਜਿਨ੍ਹਾਂ ਦਾ ਬਕਾਇਆ ਕ੍ਰੈਡਿਟ ਹੁੰਦਾ ਹੈ ਉਹਨਾਂ ਨੂੰ ਕ੍ਰੈਡਿਟ ਖਾਨੇ ਦੇ ਵਿੱਚ ਲਿਖਿਆ ਜਾਂਦਾ ਹੈ। ਅੰਤ ਵਿੱਚ ਦੋਨਾਂ ਡੈਬਿਟ ਅਤੇ ਕ੍ਰੈਡਿਟ ਖਾਨਿਆਂ ਦਾ ਜੋੜ ਲਗਾਇਆ ਜਾਂਦਾ ਹੈ, ਜੋ ਕਿ ਬਰਾਬਰ ਹੋਣਾ ਲਾਜ਼ਮੀ ਹੈ। ਨੈਕਸਟ ਹੈ ਸਾਡੀ ਜੋੜ ਅਤੇ ਬਾਕੀ ਵਿਧੀ, ਟੋਟਲ ਐਂਡ ਬੈਲੈਂਸ ਮੈਥਡ। ਇਸ ਵਿੱਚ ਦੋਨੋਂ ਹੀ ਵਿਧੀਆਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਇਸ ਵਿੱਚ ਰਕਮ ਦੇ ਅਸੀਂ ਕੁੱਲ 4 ਖਾਨੇ ਬਣਾਉਂਦੇ ਹਨ, ਜਿਨ੍ਹਾਂ ਵਿੱਚੋਂ 2 ਸਾਡੇ ਡੈਬਿਟ ਦੇ ਖਾਨੇ ਹੁੰਦੇ ਹਨ ਅਤੇ 2 ਸਾਡੇ ਕ੍ਰੈਡਿਟ ਦੇ ਖਾਨੇ ਹੁੰਦੇ ਹਨ। ਅੰਤ ਵਿੱਚ ਦੋਨੋਂ ਹੀ ਡੈਬਿਟ ਅਤੇ ਕ੍ਰੈਡਿਟ ਖਾਨਿਆਂ ਦਾ ਜੋੜ ਕਰ ਲਿਆ ਜਾਂਦਾ ਹੈ। ਲਾਸਟ ਟੌਪਿਕ ਹੈ ਸਾਡਾ ਅੱਜ ਦਾ, ਤਲਪਟ ਤਿਆਰ ਕਰਨ ਦੀ ਕਾਰਜ ਵਿਧੀ ਅਤੇ ਤਲਪਟ ਤਿਆਰ ਕਰਨ ਦੇ ਕਦਮ। ਖਾਤਾ ਵਹੀ ਵਿੱਚ ਪਹਿਲੇ ਸਭ ਤੋਂ ਪਹਿਲੇ ਹਰ ਇੱਕ ਖਾਤੇ ਦੀ ਅਸੀਂ ਬੈਲੈਂਸ ਬਾਕੀ ਪਤਾ ਕਰ ਲੈਂਦੇ ਹਾਂ। ਫਿਰ ਅਸੀਂ ਦੇਣਦਾਰਾਂ ਅਤੇ ਲੈਣਦਾਰਾਂ ਦੀ 2 ਅਲੱਗ ਅਲੱਗ ਸੂਚੀਆਂ ਤਿਆਰ ਕਰਦੇ ਹਾਂ। ਸਾਰੇ ਖਾਤਿਆਂ ਦੇ ਸਿਰਲੇਖ ਤਲਪਟ ਫਾਰਮ ਵਿੱਚ ਲਿਖੇ ਜਾਂਦੇ ਹਨ। ਸਾਰੇ ਹੀ ਖਾਤਿਆਂ ਦੀ ਬਾਕੀਆਂ ਦਾ ਜੋੜ ਚੁਣੀ ਗਈ ਵਿਧੀ ਅਨੁਸਾਰ ਸੰਬੰਧਿਤ ਖਾਤਿਆਂ ਦੇ ਸਿਰਲੇਖ ਅਧੀਨ ਡੈਬਿਟ ਜਾਂ ਕ੍ਰੈਡਿਟ ਖਾਨਿਆਂ ਅਧੀਨ ਲਿਖਿਆ ਜਾਂਦਾ ਹੈ।
ਮੰਨ ਲਓ ਜੇ ਅਸੀਂ ਜੋੜ ਵਿਧੀ ਇੱਥੇ ਚੁਣੀ ਹੈ ਤੇ ਅਸੀਂ ਡੈਬਿਟ ਅਤੇ ਕ੍ਰੈਡਿਟ ਖਾਨਿਆਂ ਦੇ ਵਿੱਚ ਖਾਤਿਆਂ ਦਾ ਜੋੜ ਲਿਖਾਂਗੇ ਅਤੇ ਜੇ ਅਸੀਂ ਬੈਲੈਂਸ ਮੈਥਡ ਦੀ ਚੋਣ ਕੀਤੀ ਹੈ ਤੇ ਅਸੀਂ ਉਹਨਾਂ ਦੀ ਬਾਕੀ ਜਾਂ ਬੈਲੈਂਸ ਜੋ ਹੈ ਉਹ ਲਿਖਾਂਗੇ। ਅੰਤ ਵਿੱਚ ਜਿਹੜੇ ਡੈਬਿਟ ਹੈ ਖਾਨੇ ਦਾ ਉਹਦਾ ਜੋੜ ਕਰ ਲਿੱਤਾ ਜਾਂਦਾ ਹੈ, ਕ੍ਰੈਡਿਟ ਖਾਨੇ ਦਾ ਜੋੜ ਕਰ ਲਿੱਤਾ ਜਾਂਦਾ ਹੈ। ਇਹ ਜਾਂਚ ਕੀਤੀ ਜਾਂਦੀ ਹੈ ਕਿ ਡੈਬਿਟ ਬਾਕੀਆਂ ਅਤੇ ਕ੍ਰੈਡਿਟ ਬਾਕੀਆਂ ਦਾ ਜੋੜ ਬਰਾਬਰ ਹੈ ਜਾਂ ਨਹੀਂ। ਜੇ ਇਹ ਮੇਲ ਨਹੀਂ ਖਾਂਦਾ ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਇਸ ਵਿੱਚ ਕੁਝ ਅਸ਼ੁੱਧੀਆਂ ਰਹਿ ਗਈਆਂ ਹਨ। ਇਸ ਲਈ ਸਾਨੂੰ ਸਾਰੇ ਖਾਤਿਆਂ ਦੀ ਸ਼ੁੱਧਤਾ ਦੀ ਜਾਂਚ ਕਰਨੀ ਚਾਹੀਦੀ ਹੈ। ਨੈਕਸਟ ਵੀਡੀਓ ਦੇ ਵਿੱਚ ਅਸੀਂ ਇਸ ਦਾ ਨਮੂਨਾ ਅਤੇ ਇਸ ਦੀ ਪ੍ਰੈਕਟੀਕਲ ਪ੍ਰੋਬਲਮਸ ਬਾਰੇ ਡਿਸਕਸ ਕਰਾਂਗੇ। ਅੱਜ ਦੇ ਲੈਕਚਰ ਦੇ ਵਿੱਚ ਜੇ ਕਿਸੇ ਨੂੰ ਕੋਈ ਡਾਊਟ ਜਾਂ ਕਿਸੇ ਨੂੰ ਕੋਈ ਕੁਐਸਚਨ ਹੈ ਉਹ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਉਸ ਬਾਰੇ ਪੁੱਛ ਸਕਦਾ ਹੈ। ਥੈਂਕ ਯੂ।